अस्सलाम वालेकुम भाई जान, अज दी सारी ये वीडियो नूर सिंह ते भूर सिंह दे नाल अज बाबे कानूना गाल सुनदे आ। नूर सिंह ते भूर सिंह दी, नूर सिंह ते भूर सिंह ओ हन के जेड़े इंडिया दे विचों आए हन ते ए पाकिस्तान दे विच रह गए ते इन्हां दा इत्थां बहुत बड़ा इतफाक हुंदा तो जिन्होंने इन्हों का इतफाक होता उन्हें पाकिस्तान की फौज भी तकरीबन बड़ा जोर ला चुकी है तो हिंदुस्तान की फौज है जी भी बड़ा जोर ला चुकी है। ना उन्हें हिंदुस्तान की हुकूमत को काबू दिता तो ना उन्हें दिता पाकिस्तान की को कि जिन्हें उन्हों का इतफाक आते जिन्हें मेना उन्होंने इतफाक टुटा तो वल सुन दिया जी वडेरे के कोल के वल उन्होंने क्या बने। इतफाक का कितना फायदा है तो ना इतफाकी का कितना फायदा है, अज मौजू चल से इतफाक ते ना इतफाक के उत्ते तो सुना से साकू गाल। असा चलो रोही दे रिहायशी हैं, असा रोही दे सरहद उत्ते रहते हैं पन्ने उत्ते, उत्थां डाकू जेड़े लोग हैं वो अपने हिंदुस्तान के तो फरियार थी ते इफ्तारी थी ते साडे पाकिस्तान च आ गए, साढ़े पाकिस्तान में आ गए, वो बाल बच्चे भी आपके आपके इलाके छोड़ आए सही रह गए। इतों किशन सिंह उन्हें पार्टी बना के जी किशन सिंह जरा भूर सिंह ठाकर जरा हा वो आपकी चाओ दीवारी के अंदर बैठे दुनिया कम भी कर दिए खुरला भी बना दिए तो वो औरतें चढ़ा या संभा या उनकी बंदूक नोट थी हुई तो बाहर उन्हें खड़े जी मैंने चाहिए भूर सिंह ठाकर के जी आके बात सुन गाल सुन मेरी तो भूर सिंह पूछा है वोट भी लाते हूँ आके और आसाने पाए वो आसाने पाए रे जिमले बेहे तो हिंदुस्तान का ठाकरा जिमले चाह तो पाकिस्तान तो निकता पिछू जीपा तो मोटर से हुकूमत पिछू भी आई बन्ने डांड वाह डांड आई रोही के व्डा डांड हैं व्डे थल उत्थान जीपा जो बाहर रुक गया ते ओ आते भूर सिंह पिछू मिल रहा जल भूर सिंह को मिला दिता ते आप बंदूक नोट करते खड़ गया वहाँ जैसे ही खड़ते मेरे नाल गाल करो नहीं तो मैं भोन देसा किशन सिंह ठाकर रखा उन्हें हाथ खड़े कर दिते उन्हें आख्या कोई ऐसा लड़ान कह नहीं शर्त यह कि भूर सिंह ठाकर को चांदी वाले रुपये सत दफा तोल गिन रुपया नाल सत दफा तरकड़ी दे विच ते भूर सिंह ठाकर को छोड़ दे एलू पाकिस्तान वाले अंदर पाकिस्तान वाले भी आ गए उन्हें क्या अच्छा मैं तो बोलती रहना पाकिस्तान वाले अंदर जिम्मे रोक के तो पाकिस्तान वाले आ गया 14 दफा कागतों के रुपये ओ गिन गिनो तो भूर सिंह ठाकर को तोल गिनो 14 दफा कागतों ने पैसे ना तो भूर सिंह ठाकर को रमजान कुटवाल खड़ा हा उन्हें क्या मैं गाल एक वजह से दू रिश्ते दसा साख जैसा डू तो भूर सिंह ठाकर को छोड़ दे किशन सिंह की बंदूक जो छुट्टी हाथ चो हाथ कंबे जो सही मीर पाँदा किले की पंद उ बंदूक वन डी ऊँ वन चई चई तो ऊँ आख्या रमजान कुटवाल को अडान दी ठीक है उन्हें 14,000 आखे 14 दफा आखे उन्हें 7 दफा आखे चाहे साख क्यों आखे उनको गैरत आ गई जो जी दे रिश्ते नाम में क्यों आखे मेरे को बेगैरता पड़ा इत्था कर क्या उनका हाथ कम गया आख्या अडान तो ठीक गोली मार दें देखू वहाँ जाल वास्ते मेरे को गुना माफ हो तो मैं गाल सुना ना हाँ सुना वहाँ जा मैं को भाई मार हम मैं को कोड लगाया हिंदुस्तान दे कोई पाकिस्तान में फिर गिदा हिंदुस्तान फिर गिदा मेरा कोई इलाज ना थी वे मेरे कोड लगा मेरा थान कपड़े का आ गया बाल बच्ची रोवन पिटन पा गए मैं को मेरे फटे चाओ आए तो भाई हूँ एक दवाओ नवाओ करना जवाब आवे एक ये मुक गया भूर सिंह ठाकर को ना मैं आख्या ना किता लगा कि था कितना आपको किमें खबर लगी मेरी फौरी तौर दवा पुजाए तो आवन एक कख जो दिता ऊ मेरा इलाज किया मेरा कहे गया कोड़ कहे गई बीमारी मेरा ऊ जिंदगी बचा दी अज मेरे को गाल याद आई है तो मैं डू साख तें भूर सिंह ठाकर जिंदगी बचाव की ए जिमें रमजान कुटवाल गाल सुनाई तो ऊँ क्या चलो तेरी गाल ना छुट गया हूँ ना हिंदुस्तान ने रुपये गिना ना पाकिस्तान ने रुपये गिना भूर सिंह ठाकर को छोड़ दे सर शर्त है जो भाई मैं गोली ठार सा चाहता रहे पटके चू
ਉਹਨਾਂ ਗੋਲੀ ਠਾਰ ਗਏ ਕੋਈ ਗੱਲ ਨਹੀਂ ਪਟਕਾ ਵਧਾਇਆ ਫੋਕ ਦੀ ਟਾਣੀ ਤੇ ਤੂੰ ਬੰਦੂ ਮਾਰੀ ਕਿਸ਼ਨ ਤੇਜ ਸਿੰਘ ਕਿਸ਼ਨ ਸਿੰਘ ਮਾਰੀ ਜਿਵੇਂ ਨਿਕਲ ਗਈ ਬੂਰ ਸਿੰਘ ਠਾਕਰ ਨੂੰ ਛੋੜ ਦਿੱਤਾ ਬੂਰ ਸਿੰਘ ਠਾਕਰ ਆਪਦੇ ਕੋਲ ਘਰ ਗਿਆ ਜਿਹਨੇ ਡੇਢੀ ਗਿਆ ਉਹ ਤੋਂ ਬਾਅਦ ਤੂੰ ਆਪਦੀ ਪਾਰਟੀ ਦੇ ਬੁਲਾਈ ਗੈਰਾਤ ਆ ਗਏ ਬਈ ਮੈਂ ਤਾਂ ਹਕੂਮਤ ਦਾ ਬਾਦਸ਼ਾਹ ਹਮ ਤੇ ਮੇਰੇ ਫਕਰ ਤੇ ਗਈ ਮੇਰੀ ਤੂਹੀਨ ਕੀਤੀ ਹੈ ਹੁਣ ਮੈਂ ਕਿਸ਼ਨ ਸਿੰਘ ਠਾਕਰ ਨੂੰ ਮਰਾਵਾਂ ਊ ਪਾਰਟੀ ਬਣਾਈ ਪਾਰਟੀ ਬਣਾ ਤੇ ਰੁਪਏ ਵਾਰੇ ਲੋਕਾਂ ਕੋਲ ਆਪਾਂ ਦੇ ਵਿੱਚ ਉਹ ਇਕੱਠੇ ਰਹਿੰਦੇ ਹਨ ਆਪਾਂ ਤੇ ਇੱਕ ਬੇ ਤੇ ਭੇਜਦੇ ਹਨ ਇੱਕ ਬੇ ਕੋਲ ਉਹਨਾਂ ਦਾ ਹਾਲ ਆ ਬੇਕੋ ਬੇਦੱਥੋ ਨਾ ਮਰਦੇ ਹਨ ਅਮਰ ਸਿੰਘ ਠਾਕਰ ਆ ਉਹੀ ਉਹਨਾਂ ਦੀ ਪਾਰਟੀ ਦਾ ਰੁਪਿਆਂ ਨੂੰ ਤੇ ਬੇਈਮਾਨ ਪਾ ਗਿਆ ਮੈਂ ਤੂੰ ਮੇਰੇ ਕੋਲ ਦੌਲਤ ਦੇਵੇਂ ਤਾਂ ਗੱਲ ਹੈ ਕੋਈ ਜੇ ਮੂੰਹ ਮੰਗੇ ਰੁਪਏ ਦੇ ਤਾਂ ਕਿਸ਼ਨ ਸਿੰਘ ਕੋ ਮੈਂ ਮਾਰ ਦੱਸਾਂ ਮੈਂ ਜਵਾਨ ਜਿਤਨੇ ਤੂੰ ਮੰਗੇ ਮੈਂ ਉਤਨੇ ਦੇਸਾਂ ਉਹ ਜਾ ਠੀਕ ਹੈ ਉਹਨਾਂ ਦੇ ਪੈਸੇ ਮੋਗੇ ਉੱਥੋਂ ਪਾਰਟੀ ਨਿਕਲ ਪਈ ਇੱਕ ਬੰਦੇ ਕੋ ਭੇਜ ਉਹਨੇ ਜੋ ਬਈ ਬੰਦ ਕਰਾਂਦੇ ਕਿਸ਼ਨ ਸਿੰਘ ਕੋ ਦੇਖਾ ਜੋ ਉਹਨਾਂ ਦਾ ਦੇਹਰਾ ਕਿੱਥੇ ਉਹ ਬੰਦਾ ਖੁਦ ਗਿਆ ਆਇਆ ਆ ਤੇ ਤਰਾਂਬੜੀ ਤਰਾਂਬੜੇ ਕਨੇ ਉਹਨਾਂ ਦਾ ਦੇਹਰਾ ਆ ਤਰਾਂਬੜੀ ਤਰਾਂਬੜੇ ਕਨੇ ਆ ਤੇ ਉਹ ਦੇਖ ਕਰਾਏ ਤੇ ਬਈ ਇਹ ਦੇਹਰਾ ਹੈ ਇੱਥ ਸੁਣਦੇ ਪਿਛੋਂ ਉਹ ਖੁਫੀਆ ਵੱਲ ਗਿਆ ਵੰਨ ਜਾ ਕੇ ਬੂਰ ਸਿੰਘ ਠਾਕਰ ਕੋ ਜੋ ਤਰਾਂਬੜੀ ਤਰਾਂਬੜੇ ਕਨੇ ਉਹਨਾਂ ਦਾ ਦੇਹਰਾ ਹੈ ਤੇ ਰਹਿੰਦਾ ਕਿਸ਼ਨ ਸਿੰਘ ਉਥਾਈ ਉੱਥੋਂ ਪਾਰਟੀ ਕੱਢ ਦਿੱਤੀ ਪਾਰਟੀ ਕੱਢੀ ਤੇ ਆ ਕੇ ਬਾਹਰੋਂ ਘੇਰਾ ਘੱਤ ਕੇ ਕੁਦਰਤ ਕਰੂੰ ਕਿਸ਼ਨ ਸਿੰਘ ਕੋਈ ਜਾਗ ਸੀਗੀ ਤੇ ਕਿਸ਼ਨ ਸਿੰਘ ਦੇ ਨਾਲ ਇੱਕ ਆਲਮ ਪਠਾਣ ਆ ਤੇ ਇੱਕ ਡੇਢ ਨੌਕਰ ਬਾਹਰੋਂ ਉਹ ਘੇਰਾ ਘੱਤ ਗਏ ਜਿਵੇਂ ਲੋਕ ਨਾਮ ਦੇ ਕੋਲੋਂ ਗੰਦ ਮਸ਼ੀਨ ਉਹਨਾਂ ਗੰਦ ਮਸ਼ੀਨ ਚਲਾ ਦਿੱਤੀ ਇਹ ਕਿਸ਼ਨ ਸਿੰਘ ਇੱਕ ਆ ਉਹਨੂੰ ਆਲਮ ਪਠਾਣ ਇਹ ਦੂ ਜਣਿਆ ਇਹ ਪਲਟਾ ਜੋ ਖੇਡਿਆ ਕਿਸ਼ਨ ਸਿੰਘ ਉਹਨਾਂ ਦੇ ਕੋਲ ਗੰਦ ਮਸ਼ੀਨ ਨਹੀਂ ਉਹ ਜਵਾਨ ਦੇ ਹਾਂ ਦੇ ਉੱਤੇ ਚੜ ਗਿਆ ਹਿੰਦੁਸਤਾਨ ਉੱਥੋਂ ਮੈਂ ਤੇ ਗੰਦ ਮਸ਼ੀਨ ਜਿਹੜੀ ਹਾਂ ਤੇ ਗੋਡੇ ਰੱਖ ਤੇ ਮਸ਼ੀਨ ਖੋ ਗਈ ਦੱਸ ਮਸ਼ੀਨ ਖੋ ਕਰਾਈ ਕਰਾਈ ਤੇ ਪਲਟਾ ਖੇਡ ਕਰਾਈ ਤੇ ਆਪਦੇ ਮੋਰਚੇ 'ਚ ਵਾਲਾ ਜਿਹਨੇ ਇੱਥੋਂ ਮਸ਼ੀਨ ਚਲਾਇਆ ਸੀ ਉਹਨਾਂ ਕੋਲ ਲੱਗਾ ਪਤਾ ਜੇ ਮਸ਼ੀਨ ਤਾਂ ਇਹਦੀ ਚੱਲਦੀ ਹੈ ਉਹ ਬਾਜ ਕਰ ਗਏ ਬਾਜ ਕਰ ਗਏ ਤੇ ਆਲਮ ਪਠਾਣ ਆ ਗਿਆ ਕਿਸ਼ਨ ਸਿੰਘ ਬਾਜ ਕਰ ਗਏ ਕਿਸ਼ਨ ਸਿੰਘ ਜੋ ਉੱਚਾ ਅਮਰ ਸਿੰਘ ਕਾਂਡਾ ਦੇ ਪਾਸੋਂ ਬੈਠਾ ਉਹ ਮੋਰਚਾ ਨਾ ਗਿੱਦਾ ਜੇ ਉੱਚਾ ਉਹ ਕਾਂਡਾ ਦੇ ਪਾਸੋਂ ਫਿਰ ਜੋ ਮਾਰਾ ਕਿਸ਼ਨ ਸਿੰਘ ਮੁੱਕ ਗਿਆ ਉਹ ਮੁੱਕ ਗਿਆ ਰਹਿ ਗਈ ਗੱਲ ਉਹਦਾ ਭਤਰੀਜਾ ਭਣੀਜਾ ਇੱਕ ਸਮਤਾ ਤੇਜ ਸਿੰਘ ਨਾਲ ਤਾਂ ਮੈਂ ਲੋਕਾਂ ਆਖਿਆ ਜੋ ਬਈ ਤੇਰੇ ਮਾਂ ਨੂੰ ਬੂਰ ਸਿੰਘ ਠਾਕਰ ਇਵੇਂ ਮਰਾਇਆ ਇਵੇਂ ਮਰ ਗਿਆ ਇਹਦਾ ਦਲੇਰਾ ਇਹਦੇ ਕੰਮ ਕਰਦਾ ਡਾਕੂਆ ਡਾਕੇ ਮਾਰਦਾ ਹਰਿਆਰਾ ਹਿੰਦੁਸਤਾਨ ਤੋਂ ਜਿਵੇਂ ਸਮਤਾ ਤੂੰ ਪਤਾ ਲੱਗਾ ਉਹ ਤੇੜਿਆ ਜੋ ਸਹੀ ਬੂਰ ਸਿੰਘ ਠਾਕਰ ਦੇ ਕੋਲ ਪੁੱਜ ਗਿਆ ਸਲਾਮ ਅਲੈਕਮ ਵਾਲੇਕਮ ਸਲਾਮ ਬੂਰ ਸਿੰਘ ਠਾਕਰ ਸੁੱਤਾ ਤੇ ਮੋਇਆ ਇੱਕ ਬੰਦਾ ਹੈ ਇੱਕ ਤਾਂ ਮੇਰੇ ਮਾਮੇ ਗੁਆਂਦੇ ਸੁਣ ਦੇ ਵਿੱਚ ਸੁੱਤੇ ਗੁਆਂਦੇ ਫੇਰ ਕੇ ਤਾਂ ਵੀ ਤੂੰ ਕੁੱਤਾ ਮਾਰ ਜਾ ਖੁਬੀਆ ਬੰਦਾ ਪਿੱਛੇ ਇਹ ਤੇਰੀ ਗੱਲ ਨਹੀਂ ਹੁਣ ਮੈਂ ਆ ਗਿਆ ਮੈਂ ਉਹਦਾ ਬਣੀ ਜਾ ਤੇਜ ਸਿੰਘ ਮੇਰੇ ਨਾਲ ਆਏ ਅੱਠਵੇਂ ਦਿਹਾੜੇ ਅੱਜ ਦਾ ਛਣ ਛਾਣੇ ਆਂਦੇ ਛਣ ਛਾਣ ਤੇਰਾ ਮਹਿਮਾਨ ਆਵਾਂ ਜਿਹੜੀ ਕੋਠੀ 'ਚ ਵੜੀ ਤੂੰ ਵੜ ਵੰਨ ਜਿਹੜੀ ਮਕਾਨ 'ਚ ਵੜੀ ਵੜ ਵੰਨ ਜਿਹੜੀ ਕਮਰੇ 'ਚ ਵੜੀ ਵੜ ਵੰਨ ਤੇਰਾ ਮੈਂ ਅੱਠਵੇਂ ਦਿਹਾੜੇ ਮਹਿਮਾਨ ਆ ਤੇ ਕੋਈ ਮੈਂ ਚਿੱਤੇ ਨਾ ਰੁਕੜੀ ਦੇ ਤੇ ਤੇਜ ਸਿੰਘ ਵੱਲ ਗਿਆ ਊ ਮੋਰਚਾ ਤਾਂ ਕਿੱਦਾਂ ਵੰਨ ਕਰਾਂ ਤੇ ਉਹ ਵਾਰ ਵੰਨ ਤੇ ਬੂਰ ਸਿੰਘ ਠਾਕਰ ਕੋ ਮਰਵਾ ਦਿੱਤਾ ਤੇਜ ਸਿੰਘ ਮਰਵਾ ਦਿੱਤਾ ਜੀ ਮਿਲੇ ਤੇ ਵੱਲ ਹਕੂਮਤਾਂ ਦੂਹੇ ਰਹਿ ਲਿਆ ਪਾਕਿਸਤਾਨੀ ਰਲ ਗਿਆ ਹਿੰਦੁਸਤਾਨੀ ਰਲ ਗਿਆ ਉੱਤੇ ਦਾਜ ਤਲੇ ਉਮਤ ਤੇ ਜੀਪਾਂ ਤੇ ਗਾਜਾਂ ਡਾਕੂਆਂ ਦੇ ਪਿੱਛੋਂ ਲੱਗ ਗਏ ਡਾਕੂ ਸੋਨੇ 'ਚ ਵੜ ਗਏ ਤ੍ਰੇਹੇ ਮਰਨ ਤੇਜ ਸਿੰਘ ਪੰਨਣਾ ਵਾਲੇ ਟੋਪੇ ਉੱਤੇ ਵੰਨ ਤੇ ਆਪਦੇ ਅੰਡੂਖੇ 'ਚ ਬੰਦੂਕ ਕਢਾ ਤੇ ਆਪ ਕੋ ਆਪ ਮਾਰ ਤੇ ਮੁੱਕ ਗਿਆ ਉਹਨਾਂ ਕਿਹਾ ਜੀਂਦਾ ਉਹਦੇ ਨੇੜੇ ਨਾ ਆਏ ਤ੍ਰਾਏ ਜਾੜੇ ਚੌਥੇ ਜਾੜੇ ਉਹਨਾਂ ਕਿਹਾ ਤਾਂ ਮੋਹ ਆਏ ਉੱਤੋਂ ਵੰਨ ਚਾਏ ਨੇ ਉਂਗੂ ਚਾਵਾਂ ਕਿ ਦੋਨੇ ਬਾਗ ਵਾਲੇ ਜਿਹੜੇ ਉੱਥੋਂ ਬੰਨੇ ਤੇ ਸਾਡੀ ਚੁਲਸਤਾਨ ਦੇ ਵਿੱਚ ਇੱਕ ਪੇੜੀਆ ਖੁਦਾ ਪਾਸ ਕੁਰੇਸ਼ੀ ਊ ਪੇੜ ਚੱਕੇ ਜਾਂਦਾ ਉਹਨਾਂ ਡਾਕੂਆਂ ਦੇ ਪੇੜ ਗਿੰਦੇ ਗਏ ਤੇ ਕੱਢਦੇ ਗਏ ਸਿੱਖਵਾਇਣ ਨਿਵਾਸ਼ਾ ਡੱਬੇ ਦੇ ਘਰ ਉਹ ਪੇੜ ਪੁਜਾ ਦਿੱਤੇ ਉਹ ਜਾਵੇ ਗੱਲ ਕੁਝ ਜਵਾਈ ਇੱਥੇ ਹੀ ਆ ਗਏ ਨਿਵਾਸ਼ਾ ਡੱਬੇ ਦੇ ਘਰ ਅੱਗੂ ਵਾਰ ਖਿੱਚਮ ਹੁਣ ਬੰਦਾ ਅੱਗੋਂ ਤੇ ਨਹੀਂ ਨਿਕਲਦਾ ਹਕੂਮਤਾਂ ਟੂਹੇ ਹਨ ਉਹਨਾਂ ਨਿਵਾਸ਼ਾ ਡੱਬੇ ਸੱਜਾ ਬੰਦਾ ਤੇਰੇ ਕੋਲੋਂ ਜਾ ਪੇਰ ਕੱਢ ਦੇ ਜਾਂ ਬੰਦਾ ਦੇ ਉਹ ਜਾਂ ਬੰਦਾ ਤਾਂ ਆਇਆ ਬੈਠੇ ਬੰਦਾ ਤਾਂ ਬੈਠੇ ਮਾਧ ਸਿੰਘ
ਉਹ ਰੋਟੀ ਖਾ ਦੇ ਅੰਦਰ ਬੈਠੇ ਮੈਂ ਜਾਂ ਬਾਹਰ ਕੱਢ ਮੈਂ ਜਾਂ ਹੁਣ ਉਹ ਮੇਰੀ ਪਨਾਹ ਗਿਣ ਗਈ ਉਹ ਮੇਰੇ ਘਰ ਆ ਗਏ ਇਤਨਾ ਮੁਲਕ ਛੋੜ ਦੇ ਹੁਣ ਉਹ ਮਾਧੂ ਸਿੰਘ ਮੈਂ ਪੱਕੇ ਦੱਸੋ ਹੱਥ ਨਾਲ ਹੀ ਨਹੀਂ ਨਾ ਨਿਕਲਦੇ ਜਿਹੜਾ ਫੇਰ ਮਾਰ ਲਿਆ ਹੁਣ ਉਹ ਮੇਰੀ ਪਨਾਹ ਆਣ ਕੇ ਦੀਏ ਮੇਰੇ ਘਰ ਆ ਗਏ ਮੈਂ ਤੁਹਾਨੂੰ ਜਲ ਤਾਂ ਨਹੀਂ ਦਿੰਦਾ ਮੈਂ ਤੁਹਾਡੇ ਸਾਹਮਣੇ ਖੜਾ ਜੋ ਕਾਰਵਾਈ ਕਾਨੂੰਨ ਦੀ ਸਿੰਧੀ ਕਰੋ ਅੱਗੋਂ ਮੈਂ ਜ਼ੋਰ ਲਾ ਕੇ ਤਾਂ ਨਿਵਾਸ ਛੱਡ ਦੇ ਮਾਧੂ ਸਿੰਘ ਗੁਨਾਹ ਲਿਤਾ ਪਿੱਛਾ ਵਾਲਾ ਹੀ ਅੱਲਾ ਜਾਣੇ ਉਹਦਾ ਕਿਹਦਾ ਗੁਣਾ ਹਕੂਮਤਾਂ ਨਾਲ ਬਹਿਣਾ ਮਾਧੂ ਸਿੰਘ ਦਾ ਕਿਆ ਉਹਦੀ ਵਫਾ ਦਿੱਤੀ ਊ ਹਕੂਮਤਾਂ ਨੇ ਰਹਿੰਦਾ ਰਹੀ ਭਾਵੇਂ ਆਰਮੀ ਆਈ ਜੋ ਹਕੂਮਤਾਂ ਆਈ ਉਹਨਾਂ ਕਿਆ ਕੰਮ ਕੀਤਾ ਉਹਦੀ ਕੋਈ ਵਫਾ ਹੁੰਦਾ ਗੁਣ ਡਿੱਠੋ ਨੇ ਮਾਧੂ ਸਿੰਘ ਦਾ ਕੰਗਣ ਵਾਲਾ ਬੰਗਲਾ ਉੱਥੇ ਬਾਰ੍ਹਾਂ ਮੁਰਗੇ ਦਿੱਤੇ ਮਾਧੂ ਸਿੰਘ ਗੁਣ ਜੇ ਇਹ ਬਾਰ੍ਹਾਂ ਮੁਰਗਿਆਂ ਦੀ ਖੱਟੀ ਵੱਟੀ ਏ ਤੂੰ ਖਾ ਮਜ਼ੇ ਕਰ ਦਿੱਥ ਲੇਖ ਮੁਕਦਾ ਤੇਰਾ ਦਿਲ ਲੈ ਉਹ ਉਹਨੂੰ ਕਸਮ ਚ ਆ ਗਈ ਹਿੰਦੁਸਤਾਨ ਉਹ ਨਾ ਗਿਆ ਬਾਰ੍ਹਾਂ ਮੁਰਗੇ ਦੇ ਇੱਥੇ ਗਵਰਨਮੈਂਟ ਮਾਧੂ ਸਿੰਘ ਦੇ ਤਲੇ ਖਾਵਣ ਦੀਪਾਂ ਚਲਾਵੇ ਅਤੇ ਮਜ਼ੇ ਕਰੇ ਆਪਦੀ ਖੁੱਟੀ ਨਾਲ ਵੱਲ ਆ ਅਤੇ ਮੋਇਆ ਕਿਸੇ ਪਾਕਿਸਤਾਨ ਸੱਜਣ ਦੋਸਤਾਂ ਨੂੰ ਉਹਨਾਂ ਦੀ ਕੀਰ ਕਾਰ ਜਿਹੜੀ ਕਰਦੇ ਵੱਲ ਮਾਧੂ ਸਿੰਘ ਨੂੰ ਛੋੜਿਆ ਉਹ ਉਹਨਾਂ ਦਾ ਪਾਕਿਸਤਾਨ ਦੇ ਵਿੱਚ ਆ ਕੇ ਰਹਿੰਦੇ ਖਲੂਸ ਉਹਨਾਂ ਵਰਤਿਆ ਉਹਨਾਂ ਪਾਕਿਸਤਾਨ ਨੂੰ ਨਾ ਲਾਉਂਦੇ ਹਨ ਹਿੰਦੁਸਤਾਨ ਤੋਂ ਮਰੇ ਵਾਈ ਮਾਰਦੇ ਹਨ ਪੈਸੇ ਵੀ ਕਹਿੰਦੇ ਹੁੰਦੇ ਹਨ ਵਾਧੂ ਰਿਸ਼ਤੇ ਵੀ ਚਾਹੁੰਦੇ ਹਨ ਆਪਦੇ ਬਾਲ ਹਨ ਜਿਹੜੇ ਉਹਨਾਂ ਉੱਥੇ ਹੀ ਛੋੜ ਦਿੱਤੇ ਉਹ ਉਹਨਾਂ ਦੀ ਕਹਾਣੀ ਹੈ ਜਿਹੜੀ ਇਹ ਸਾਰੀ ਸੰਭਲਵਾਨ ਅਸਾਂ ਚਲੁਸਤਾਨੀ ਖਾਸ ਹੈ ਇਹ ਸੀ ਸਾਡੇ ਅੱਜ ਦੀ ਵੀਡੀਓ ਅਤੇ ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਇੱਕ ਉਹ ਲਾਈਕ ਕਰੇ ਸੋ ਔਰ ਸਬਸਕ੍ਰਾਈਬਰ ਵੀ ਕਰੇ ਸੋ ਵਾਪਸੀ ਸਾਨੂੰ ਮੈਸੇਜ ਵੀ ਦੱਸੇ ਸੋ ਕਿ ਕਿਆ ਇਹ ਵੀਡੀਓ ਤੁਹਾਨੂੰ ਸਾਡੀ ਪਸੰਦ ਆਈਏ ਜਾਂ ਕਹਿਣੀ ਇਹ ਵੀਡੀਓ ਉਹਨਾਂ ਵਕਤਾਂ ਦੇ ਵਿੱਚ ਅੱਜ ਜਿਹੜੀ ਕਹਾਣੀ ਸੁਣੀ ਗਈ ਹੈ ਕਿ ਜਿਹੜੇ ਵਕਤ ਦੇ ਵਿੱਚ ਪਾਕਿਸਤਾਨ ਅਤੇ ਹਿੰਦੁਸਤਾਨ ਅਲੱਦਾ ਅਲੱਦਾ ਥੇ ਹਨ ਅਤੇ ਜਿਨ੍ਹਾਂ ਦੀ ਅੱਜ ਬਾਬਾ ਸਾਹਿਬ ਹੋਰੀ ਗੱਲ ਕਰਨੇ ਪਏ ਹਨ ਇਹ ਪਹਿਲੇ ਇੰਡੀਆ ਦੇ ਵਿੱਚ ਰਹਿੰਦੇ ਹਨ ਅਤੇ ਵੱਲ ਉੱਥੋਂ ਦਾ ਹਕੂਮਤਾਂ ਉਹਨਾਂ ਦੇ ਪਿੱਛੋਂ ਲੱਗਿਆ ਅਤੇ ਵੱਲ ਉਹ ਪਾਕਿਸਤਾਨ ਦੇ ਵਿੱਚ ਨਿਕਲ ਆਏ